मजीद इस तरह की वीडियो देखने के लिए हमारे जानी बेस्ट चैनल को सब्सक्राइब करें और बेल आइकन को प्रेस करें ताकि मजीद इस तरह की वीडियो की नोटिफिकेशन आपको टाइम पर मिलती रहे। बिस्मिल्लाहिर्रहमानिर्रहीम, अस्सलाम वालेकुम प्यारे दोस्तों, मेरा नाम है आतिफ शहजाद, आप देख रहे हो जानी बेस्ट चैनल। दोस्तों जी 22 अगस्त 2024 और दिन है आज दोस्तों जी रेगुलर बेसिस के ऊपर जुमे रात का पहली वीडियो लेकर आए आप दोस्तों के लिए मलक एहसान डेयरी फार्म इम्पोर्ट कैटेगरी की माशा जी खूबसूरत हीफर्स HF ब्रीडे म्यार ते क्वालिटी हमेशा लिए माशा जी थोड़े वास्ते लैके आने। अज वीडियो टॉप क्लास इंपोर्ट कैटेगरी दी जर्सियां माशा जी रेड फ्रीजियन ए कलर प्रिंट ते क्रामिंग हुई गावां दे नाल बच्चे भी दस्तियाब ने। फिर फर्स्ट कैमरा 7 महीने तो लग के रेडी टू काव ने, सेकंड कैमरा रेडी टू काव ने, मेरे नाल जज़ेब भाई मौजूद ने, डिटेल पूरी लेने। अस्सलाम वालेकुम। वालेकुम सलाम भाई। जज़ेब भाई सेहत भी कैसी है? ये बिल्कुल ठीक ठाक भाई। कितने खीरे ला रहे हैं आप भाई जान? आज साढ़े को टोटल जेडे ने 35 जानवर हैं। 35 कैनिमल बखाने ने। जर्सियां दा जोड़ा भी है? जर्सियां दा जोड़ा। रेड फ्रीजियन भी ने जी, रेड HF भी ने, ब्लैक भी ने जी, हर किस्म हर किस्म दा जानवर मौजूद है। और क्वालिटी दे उत्ते फोकस होना चाहिए जिवें भाई दोस्त आखदे ने ना कि अच्छी कैटेगरी लानी है। वेखो साढ़े पिछे जानवर जा रहे ने कि एक तो बाद के खीरा और प्योर ब्लड लाइन, कोई सेहत है जो जानवर कमजोर ना। अच्छा किसी जानवर दी कोई क्रॉस जानवर विच है कोई होया होवे क्रॉस या प्योर कैटेगरी दी? भाई जान प्योर कैटेगरी जेड़ा क्रॉस नहीं है ना इंपोर्टेड क्रॉस है। दोस्तों जी इंपोर्टेड जानवर मिलन गया, आज दी वीडियो बड़ी खास होने वाली है, देखनी है चैनल तरह सब्सक्राइब करके बेल दे बटन जरूर दबाना है। और ए जानवर आज थानू वीडियो 30 तो 35 विखाने ने जिन्हां दी सेहत अच्छी है, जिन्हां दी बॉडी स्ट्रक्चर अच्छी है, ब्रीड अच्छी है, तो म्यार अच्छा है। फिर कर दो जी एक बार जान दो जानवर, पूरे जानवर विखावांगे, शौक करावांगे, तो तुसीं मौके ते आ सकदे हो। लोकेशन सियाल मोड इंटरचेंज तो फालिया रोड तकरीबन तुसी जाने जी तकरीबन 20 to 25 किलोमीटर ते माशाल्लाह हलालपुर तो अगला स्टॉप है टाली अड्डा जिथे दी मेन लोकेशन ते हर तरह दा म्यारी क्वालिटी दा जानवर 24 घंटे ते दस्तियाब। बाकी भाई जान 3 नंबर साडे उत्ते होंदे स्क्रीन ते, अगर नंबर नहीं डायल होंदा WhatsApp ते इना ध्यान होंदे। दोस्तों जी WhatsApp भी आन होंदा, बाज़ औकात नंबर बिजी जा रहे होंदे तो WhatsApp ते कॉल जरूर कर लिया करो। चलते पहले नंबर की लॉट। बिस्मिल्लाहिर्रहमानिर्रहीम, दोस्तों जी पहला जानवर स्क्रीन के ऊपर आप दोस्तों के सामने माशाल्लाह जी मलक एंड रांझा डेयरी फार्म और बड़े खूबसूरत जानवर आज फिर से आपके लेकर आए हैं। जानवरों का म्यार स्टैंडर्ड क्वालिटी आपने देखनी है माशाल्लाह जी, रेड फ्रीजियन प्योरिटी, फ्रेश काविंग, फ्रेश डिलीवर्ड गाय, बच्चे साथ अवेलेबल, तो ये बड़ा माशाल्लाह जी आज अच्छा साइन है आप दोस्तों के लिए जो अच्छी चीज मांगते हैं कि फ्रेश काव गाय चाहिए साथ में बच्चे भी चाहिए। तो आज अज़ीब भाई ने एफर्ट किया, मेहनत की और ब्रीडे लेकर आए हैं माशाल्लाह जी स्वीडिश रेड फ्रीजियन माशाल्लाह जी HF कैटेगरी, हर तरह का खूबसूरत जानवर आज आप दोस्तों को देखने को मिलना है। जज़ेब भाई पहला जानवर है रेड दे थले, रेड दे जी जी। क्या कहने माशाल्लाह, बच्ची बच्चा बच्चा भाई? अच्छा बच्चा, मेल काफ है, कोई गल नहीं। बाकी डिलीवर कदों दी है भाई जान? 3 दिन दी डिलीवर, 3 दिन दी सिर्फ और सिर्फ। और हाजर मिल्किंग भाई जान? इस टाइम में तो कुल बोली बेच है 20 लीटर जी। दोस्तों जी बोले के अंदर 20 लीटर दी मिल्किंग इस टाइम में कुल मौजूद है और माशाल्लाह जी जानवर तुसी देख सकते हो कितना एक्टिव है, चुस्त तंदुरुस्त है, खूबसूरत है। नाल इस दे माशाल्लाह जी एक फ्रीजियन भी आ चुकी है HF कैटेगरी दी, इहनू कहिंदे ने माशाल्लाह जी फ्रीजियन जानवर, बहुत ही खूबसूरत है, अच्छा अच्छा जानवर है, अच्छी कैटेगरी है और ये भी फ्रेश है। जे भाई ये किन्ने दिन हो गए ने? फर्स्ट या सेकंड? इसको भाई 8-9 दिन हो गए ने। 8-9 दिन हो चुके ने। सेकंड टाइमर फर्स्ट टाइमर? फर्स्ट टाइमर जानवर दोस्तों। और इधर कुल मिल्किंग कितनी है? 24 लीटर। दोस्तों जी बच्चे बड़ी एक्टिव ने, चेक करो क्योंकि जानवर थे दूध अच्छा है, जिन्हें थे दूध अच्छा हो मावन ऐ दोंदी है और ऐ चोगी, चोगी दोंदी चोगी, दूध अच्छा होवे तेदा मतलब है कि मावा कोल दूध चंगा है तो बच्चे चंगा पींदे ने, फिर ता इतने एक्टिव चुस्त तंदुरुस्त ने। लाजमन 2 थन बच्चे नु देने चाहिए ने, अगर तुसी ए कैटेगरी ले रहे हो तो 1 थन भी दो तो चलेगा क्योंकि
ਇਹਨਾਂ ਕੋਲ ਨਾਰਮਲ ਗਾਵਾਂ ਨਾਲ ਦੁੱਧ ਜ਼ਿਆਦਾ ਹੁੰਦਾ ਕਿਉਂਕਿ ਇਹ ਅੱਛੀ ਕੈਟਾਗਰੀ ਦੀਆਂ ਗਾਵਾਂ ਨੇ ਔਰ ਬਰੀਡ ਪੂਰੀ ਹੈ ਤੇ ਫਿਰ ਮਾਸ਼ਾਅੱਲਾ ਫਸਟ ਕੋਲ ਰੱਖ ਲਿਬਾਸ ਹਲੇ ਦੋ ਟਾਈਮ ਦੀ ਮਿਲਕਿੰਗ ਕਰਦੇ ਹੋ ਦੋ ਟਾਈਮ ਦੀ ਗਰਮੀ ਹੈ ਦੋ ਟਾਈਮ ਦੀ ਕਰਦੇ ਹਾਂ ਹਲੇ ਗਰਮੀ ਦੀ ਵਜ੍ਹਾ ਦੋ ਟਾਈਮ ਦੀ ਮਿਲਕਿੰਗ ਕਰਦੇ ਹਾਂ ਕੁਝ ਜਾਨਵਰ ਮਾਸ਼ਾਅੱਲਾ ਜੀ ਬਰਾ ਦੋ ਤਿੰਨ ਟਾਈਮ ਤੇ ਵੀ ਲੱਗੇ ਨੇ ਲੇਕਿਨ ਕਲਾਸ ਕੁਆਲਿਟੀ ਵਾਲੇ ਜਿੰਨੇ ਵੀ ਬਰਾ ਨੇ ਉਹ ਮਾਸ਼ਾਅੱਲਾ ਜੀ ਦੋ ਟਾਈਮ ਦੀ ਚੁਆਈ ਕਰਨਾ ਪਸੰਦ ਕਰਦੇ ਨੇ ਖੂਬਸੂਰਤੀ ਤੁਹਾਡੇ ਸਾਹਮਣੇ ਅਡਰ ਤਰਾਵਾਂ ਦੇ ਵੇਖ ਸਕਦੇ ਹੋ ਔਰ ਬਰੀਡ ਚੈੱਕ ਕਰ ਸਕਦੇ ਹੋ ਜੰਦੇਵ ਭਾਈ ਇੱਥੇ ਆਓ ਜੀ ਤਿੰਨੇ ਫਸਟ ਟਾਈਮਰਾ ਜੀ ਤਿੰਨੇ ਫਸਟ ਟਾਈਮਰਾ ਤਿੰਨਾਂ ਨਾਲ ਬੱਚੇ ਅਵੇਲੇਬਲ ਨੇ ਤਿੰਨਾਂ ਨਾਲ ਬੱਚੇ ਔਰ ਮਾਸ਼ਾਅੱਲਾ ਜੀ ਦੁੱਧ ਘੱਟ ਤੋਂ ਘੱਟ ਤੁਸੀਂ ਦੱਸਿਆ ਵੱਧ ਤੋਂ ਵੱਧ 18-20 ਲੀਟਰ ਨਾਰਮਲ ਲਾਲ ਵਾਲੀ ਜਿਹੜੀ ਆ ਉਹ 2 ਦਿਨ ਦੀ ਸੂਈ ਉਹਦੇ ਕੋ ਬੋਲੀ ਉਹਦੇ ਕੋ 20 ਲੀਟਰ ਹੈ ਠੀਕ ਹੈ ਬਾਕੀ ਦੋ ਕੋਲ 24 ਤੋਂ 25 ਲੀਟਰ ਹੈ ਯਾਨੀ ਕਿ 20 ਤੋਂ 25 ਲੀਟਰ ਦੇ ਵਿੱਚ ਵਿੱਚ ਮਿਲਕਿੰਗ ਮੌਜੂਦ ਹੈ ਲੋ ਜੀ ਆ ਤਿੰਨੇ ਜਾਨਵਰ ਖਲੋਤੇ ਜੇ 20 ਪਲੱਸ ਇਸ ਟਾਈਮ ਮੌਕੇ ਦੀ ਚੁਆਈ ਜੇ ਔਰ ਮਾਸ਼ਾਅੱਲਾ ਜੋ 2 ਦਿਨ ਦੀ ਹੈ ਬਾਕੀ ਤਕਰੀਬਨ ਹਫਤੇ ਦੀਆਂ ਡਿਲੀਵਰ ਨੇ ਪ੍ਰਾਈਸ ਟੈਗ ਭਾਈ ਜਾਨ ਅੱਜ ਇਹਨਾਂ ਦੀ ਜਿਹੜੀ ਪ੍ਰਾਈਸ ਹੈ ਨਾ ਇੱਕ ਹੀ ਹੈ ਰੀਜ਼ਨੇਬਲ ਇੱਕ ਭਾਈ ਜਾਨ ਪ੍ਰਾਈਸ ਹੈ ਅਗਰ ਕਿਸੇ ਬਾਈਨ ਪਸੰਦ ਆਣੀ ਆ ਤਿੰਨੇ 6.5 ਲੱਖ ਰੁਪਏ ਦੀ ਹੈ 6.5 ਵਿਦ ਬੱਚੇ ਬੱਚੇ ਜੀ ਠੀਕ ਹੈ ਦੂਸਰੀ ਬੱਚਿਆਂ ਦੇ ਨਾਲ ਅੱਜ ਪਹਿਲੀ ਲਾਟ ਲੱਗ ਚੁੱਕੀ ਹੈ 6.5 ਲੱਖ ਨੂੰ ਪੁੱਠਾ ਚਾਹੇ ਰੈੱਡ ਲੈ ਲਓ ਚਾਹੇ ਮਾਸ਼ਾਅੱਲਾ ਜੀ ਐਚਐਫ ਲੈ ਲਓ ਚਾਹੇ ਫ੍ਰੀਜ਼ੀਅਨ ਲੈ ਲਓ ਜਿਹੜੀ ਕੋਈ ਮਰਜ਼ੀ ਲੈ ਲਓ ਲਾਟ ਤੁਹਾਡੇ ਸਾਹਮਣੇ ਇੱਕ ਇੱਕ ਕਰਕੇ ਜਾਨਵਰ ਜਾ ਰਿਹਾ ਫਿਰ ਤੋਂ ਵੇਖੋ ਮਾਸ਼ਾਅੱਲਾ ਜੀ ਤਿੰਨੇ ਫਰੈਸ਼ ਕਾਵ ਨੇ ਖੂਬਸੂਰਤ ਨੇ ਕੁਆਲਿਟੀ ਦੇ ਉੱਤੇ ਫੋਕਸ ਹੈ ਬਰੀਡਾਂ ਤੇ ਫੋਕਸ ਹੈ ਮਿਆਰ ਤੇ ਫੋਕਸ ਹੈ ਔਰ ਆਰਡਰ ਤੇ ਫੋਕਸ ਹੈ ਐਦਾ ਆਰਡਰ ਵੀ ਵੇਖ ਲਓ ਐਦਾ ਆਰਡਰ ਵੀ ਵੇਖ ਲਓ 6.5 ਲੱਖ ਨੂੰ ਕੋਈ ਬਾਈ ਦੋਸਤ ਇੱਕ ਲੈਣਾ ਚਾਹੇ ਦੋ ਲੈਣਾ ਚਾਹੇ ਜਾਂ ਤਿੰਨੇ ਲੈਣਾ ਚਾਹੇ ਚਲਤੇ ਲਾਟ ਨੰਬਰ 2 ਕੀ ਲੋ ਜੀ ਦੋਸਤੋ ਵੀਡੀਓ ਦਾ ਫਸਟ ਮਾਸ਼ਾਅੱਲਾ ਜੀ ਪ੍ਰੈਗਨੈਂਟ ਜਾਨਵਰ ਸਕੀਨ ਦੇ ਉੱਤੇ ਤੁਹਾਡੇ ਸਾਹਮਣੇ ਆ ਮਾਸ਼ਾਅੱਲਾ ਜੀ ਪਹਿਲੀ ਗੱਬਨ ਗਾਇ ਤਿਆਰ ਜਾਨਵਰ ਲਾ ਰਹੇ ਆ ਲਾਸਟ ਮੰਨ ਜਿਨ੍ਹਾਂ ਦੇ ਕਲੋਜ਼ ਅਪ ਆਖਨੇ ਨੇ ਲੋਕ ਦੋਸਤ ਬਾਈ ਕਿ ਤਿਆਰ ਜਾਨਵਰ ਲੈਣੇ ਨੇ ਵੱਡੀਆਂ ਬੈੜਾਂ ਲੈਣੀਆਂ ਨੇ ਐਚਐਫ ਕੈਟਾਗਰੀ ਲੈਣੀ ਹੈ ਇੰਪੋਰਟਡ ਬਰੀਡਾਂ ਲੈਣੀਆਂ ਨੇ ਜਿਨ੍ਹਾਂ ਦੀ ਮਿਲਕਿੰਗ ਕਪੈਸਿਟੀ ਚੰਗੀ ਹੋਵੇ ਲਗਭਗ 25-30 ਲੀਟਰ ਦੀ ਇਸ ਗਰਮੀ ਦੇ ਮੌਸਮ 'ਚ ਵੀ ਮਿਲਕਿੰਗ ਕਪੈਸਿਟੀ ਹੋਵੇ ਬਲੈਕ ਆ ਰਹੀਆਂ ਨੇ ਪਹਿਲੀ ਇਹ ਬਲੈਕ ਤੁਹਾਡੇ ਸਾਹਮਣੇ ਜਾ ਰਹੀ ਜਿਹੜੀ ਚੈੱਕ ਕਰਾਈਏ ਦੂਸਰੀ ਚੈੱਕ ਕਰੋ ਜੀ ਇਹ ਮਾਸ਼ਾਅੱਲਾ ਜਦੇ ਭਾਈ ਇਹ ਕਿੰਨੇ ਅਰਸੇ ਦੀ ਪ੍ਰੈਗਨੈਂਟ ਹੈ ਕੈਟਾਗਰੀ ਅੱਛੀ ਹੈ ਕੁਆਲਿਟੀ ਤੁਹਾਡੇ ਸਾਹਮਣੇ ਹੈ 7 ਮੰਥ ਦੀ ਪ੍ਰੈਗਨੈਂਟ ਹੈ ਔਰ ਇਹ ਰੈਡੀ ਟੂ ਕਾਵ ਹੈ ਤਕਰੀਬਨ 10 ਦਿਨ 5 ਦਿਨ 7 ਦਿਨ ਕੱਢਦੀ ਹੈ ਨੰਬਰ 3 ਆ ਗਿਆ ਜਾਨਵਰ ਨੰਬਰ 3 ਚੈੱਕ ਕਰਦੇ ਜਾਓ ਜੀ 109 ਇਹ ਦੂਸਰਾ ਬੱਚਾ ਦੇਣਾ 60 ਮਹੀਨੇ ਦੀ ਪ੍ਰੈਗਨੈਂਟ ਔਰ ਹੈਵੀ ਵੇਟ ਬੋਨ ਸਟਰਕਚਰ ਹੈ ਇਹਨੂੰ ਕਹਿੰਦੇ ਜੇ ਚੰਗਾ ਕੱਦ ਬੁੱਤ ਹਾਈਟ ਹੋਣਾ ਤਿੰਨੇ ਬਲੈਕ ਆ ਚੁੱਕੇ ਨੇ ਤੁਹਾਡੇ ਸਾਹਮਣੇ ਜਨਾਬ ਅੱਜ ਪਹਿਲੇ ਬਲੈਕ ਦੀ ਲਾਟ ਤੁਹਾਨੂੰ ਵਿਖਾਣੀ ਹੈ ਸ਼ੋਅ ਕਰਾਣੇ ਨੇ ਮਾਸ਼ਾਅੱਲਾ ਜੀ ਸੈਕਿੰਡ ਲੈਕਟੇਸ਼ਨ 'ਚ ਮਹੀਨੇ ਕਿੰਨੇ ਜਦੇ ਬਾਈ 8 ਮਹੀਨੇ 1 ਮਹੀਨਾ ਲੈਂਦੀ ਹੈ ਜੇ ਇੱਕ ਵਾਰੀ ਪੁੱਠਾ ਵੀ ਵੇਖ ਲਓ ਔਰ ਬਾਕੀ ਸਾਂਭ ਚੈੱਕ ਕਰੋ ਕਿ ਮਾਸ਼ਾਅੱਲਾ ਜੀ ਅੱਛੀ ਗਰੋਥ ਹੈ ਅੱਛਾ ਬੋਡੀ ਸਟਰਕਚਰ ਹੈ ਇਸ ਗਰਮੀ ਦੇ ਵਿੱਚ ਜਾਨਵਰ ਦੀ ਇਹ ਗਰੋਥ ਹੋਣਾ ਸਮਝੋ ਕਿ ਜਾਨਵਰ ਬੜੇ ਹੀ ਫਿੱਟ ਹੈ 109 ਨੰਬਰ ਟੈਗ ਹੈ ਜੀ ਸਰਦੀਆਂ ਦੇ ਵਿੱਚ ਤੇ ਜਾਨਵਰ ਅਕਸਰ ਮੋਟੇ ਤਾਜ਼ੇ ਵੇਖਦੇ ਹੋ ਗਰਮੀ ਦੇ ਵਿੱਚ ਰੱਖੀਏ ਤਾਂ ਫਿਰ ਮਜ਼ਾ ਆਉਂਦਾ ਹੈ ਇਹ ਨੰਬਰ 4 ਜੀ ਬਲੈਕ ਬਿਊਟੀ ਚੌਥਾ ਜਾਨਵਰ ਮਾਸ਼ਾਅੱਲਾ ਜੀ ਵੀ ਬਾਈ ਜਾਨ ਫਸਟ ਲੈਕਟੇਸ਼ਨ ਹੈ ਚਾ 7 ਮਹੀਨੇ ਦੀ ਪ੍ਰੈਗਨੈਂਟ 7 ਮੰਥ ਦੀ ਹੈ ਵੀ ਦੋ 7 ਮਹੀਨੇ ਦੀ ਹਨ ਇੱਕ 8 ਮਹੀਨੇ ਦੀ ਇੱਕ 9 ਮਹੀਨੇ ਦੀ ਯਾਨੀ ਕਿ ਇੱਕ ਤਿਆਰ ਜਾਨਵਰ 4 ਹੋ ਚੁੱਕੀਆਂ ਨੇ ਇਹ ਵੀ ਫਸਟ ਵਿੱਚ ਹੀ ਆਂਦੀ ਹੈ ਦੋ ਤਰੀ ਬਲੈਕ ਦੇ ਵਿੱਚ ਜਰਸੀ ਚ ਆਂਦੀ ਹੈ ਜੀ ਨੰਬਰ 5 ਆ ਰਹੀ ਉਹ ਵੀ ਤੁਹਾਨੂੰ ਵਿਖਾਣੀ ਹੈ ਜਦੇ ਬਾਈ ਇੱਕ ਸੈਕਿੰਡ ਆਈ ਹੈ ਇੱਕ ਸੈਕਿੰਡ ਆਈ ਹੈ ਬਾਕੀ ਤਿੰਨ ਫਸਟ ਆ ਚੁੱਕੇ ਹਨ ਦੋ ਤਰੀ ਸੈਕਿੰਡ ਟਾਈਮਰ ਪੰਜਵੀਂ ਸੈਕਿੰਡ ਟਾਈਮਰ ਜਰਸੀ ਦਾ ਬਲੱਡ ਇਹਦੇ ਚ ਲੱਗਦਾ ਥੋੜਾ ਔਰ ਚੈੱਕ ਕਰੋ ਜੀ ਜਰਸੀ ਅਮਰੀਕਨ ਅੱਛਾ ਇੰਪੋਰਟ ਕੈਟਾਗਰੀ ਹੈ ਜੀ ਇੰਪੋਰਟ ਕੈਟਾਗਰੀ ਹੈ ਦੋਸਤੋ ਗੱਲ ਹੁੰਦੀ ਹੈ ਜਿਹੜੀ ਪੂਰੀ ਪੁੱਛ ਕੇ ਦੱਸੀ ਇਹ 7.5 ਮਹੀਨੇ ਦੀ ਪ੍ਰੈਗਨੈਂਟ ਹੈ 103 ਨੰਬਰ ਟੈਗ 7.5 ਮਹੀਨੇ ਦੀ ਸੈਕਿੰਡ ਟਾਈਮਰ ਚ ਫਸਟ ਟਾਈਮਰ ਚ ਦਾ ਕੀ ਰਿਕਾਰਡ ਰਿਹਾ ਇਹ ਬਾਈ ਜਾਨ ਜਿਹੜੀਆਂ ਦੋ ਗਾਵਾਂ ਆਈਆਂ ਨੇ ਕਿ ਸੈਕਿੰਡ
ਜਾਨਵਰ ਟੋਟਲ ਹੋ ਚੁੱਕੇ ਨੇ 5 ਨੰਬਰ ਆ ਚੁੱਕਾ ਜੇ 6 ਇੱਕ ਇੱਕ ਕਰਕੇ ਇਸ ਲਈ ਵਿਖਾਈ ਦੀਆਂ ਨੇ ਤਾਂ ਕਿ ਤੁਹਾਨੂੰ ਜਿਹੜਾ ਵੀ ਜਾਨਵਰ ਸਿਲੈਕਟ ਕਰਨਾ ਚਾਹੋ ਉਹਦੀ ਸਕਰੀਨ ਸ਼ਾਟ ਲੈ ਕੇ ਵਟਸਐਪ ਤੇ ਭੇਜ ਸਕਦੇ ਹੋ ਤਾਂ ਕਿ ਜਜ਼ੇਬ ਭਾਈ ਨਾਲ ਤੁਸੀਂ ਅਲੱਗ ਉਹਦੀ ਡੀਲ ਕਰ ਸਕੋ। ਔਰ ਇਹ ਵੀ ਫਸਟ ਟਾਈਮਰ ਹੈ ਕਿ ਸੈਕੰਡ ਹੈ? ਸੈਕੰਡ ਟਾਈਮਰ ਪ੍ਰੈਗਨੈਂਟ, ਸੈਕੰਡ ਟਾਈਮਰ ਪ੍ਰੈਗਨੈਂਟ ਹੈ। ਇਹ ਵੀ 8 ਮਹੀਨੇ ਦੀ ਪ੍ਰੈਗਨੈਂਟ ਹੈ, ਮਹੀਨਾ ਇਹ ਵੀ ਲੈਂਦੀ ਹੈ ਨਾ? ਮਹੀਨਾ ਲੈਂਦੀ ਹੈ। ਕੀ ਮੁਹੱਬਤ ਹੈ ਇਹਦੀ ਕਿ ਸਾਰੀਆਂ ਦਾ ਰੇਟ ਸੇਮ ਟੂ ਸੇਮ ਹੀ ਲਾਣਾ ਹੈ? ਹੋਰ ਐ ਨੇ ਕਿ ਬਸ 6 ਦਾ ਲਾ ਲਈਏ ਬਲੈਕ ਦਾ? ਭਾਈ ਜਾਨ ਬਲੈਕ 6 ਹੈ ਨਾ, ਠੀਕ ਹੈ। ਬਾਕੀ ਡੱਬੀਆਂ ਬਾੜੀਆਂ ਜਰਸੀਆਂ ਨੇ ਉਹ ਵੀ ਨਾਲ ਹੀ ਲਾਈਏ ਕਿ ਅਲੱਗ ਲਾਟ ਕਰੀਏ? ਪਹਿਲੀ ਡੱਬੀ ਬਾੜੀ ਆ ਚੁੱਕੀ ਹੈ ਸਕਰੀਨ ਦੇ ਉੱਤੇ ਜੀ, ਪਹਿਲੀ ਡੱਬੀ ਬਾੜੀ ਗਾਂ ਚੁੱਕੀ ਹੈ ਜਨੇਬ ਬਾਈ। ਇਸ ਜਾਨਵਰ ਦਾ ਸੈਕੰਡ ਲੈਕਟੇਸ਼ਨ ਦੰਦ ਮੂੰਹ ਚੋਂ ਪੌਣੇ 8 ਮਹੀਨੇ ਦੀ ਮੂੰਹ ਚ ਪੂਰੀ ਹੈ, ਛਿੱਗੀ ਹੈ ਕਿੰਨੀ ਹੈ? ਚੋਗੀ ਹੋਣੀ ਹੈ। ਸੈਕੰਡ ਟਾਈਮਰ ਚ ਚੋਗੀ ਟੁੱਟ ਜਾਂਦੀ ਬਾਈ ਜਾਂ ਦੁੰਦੀਆਂ ਇੱਥੇ ਬਸ ਲੈਕਟੇਸ਼ਨ ਚ ਚਾਂ ਖੀਰੀਆਂ ਦੋਂਦੀਆਂ ਦੁੱਧ ਜੀ। ਲਾਟ ਪੁੱਛਣਾ ਦੱਸਣਾ ਦੰਦ ਮੂੰਹ ਚੋਂ ਇਸ ਲਈ ਕਲੀਅਰ ਹੁੰਦਾ ਕਿ ਇੱਥੇ ਕੈਟਾਗਰੀ ਮਿਲਦੀ ਹੈ, ਬਰੀਡ ਮਿਲਦੀ ਹੈ, ਫਿਰ ਇੱਥੇ ਗੱਲਾਂ ਨਹੀਂ ਹੋਣੀਆਂ ਤੁਹਾਡੇ ਨਾਲ, ਗੱਲ ਹੋਣੀ ਹੈ ਤਾਂ ਪੂਰੀ ਹੋਣੀ ਹੈ ਕਿਉਂਕਿ ਇਹਨਾਂ ਦਾ ਪੂਰਾ ਮਿਲਕਿੰਗ ਰਿਕਾਰਡ, ਪੂਰਾ ਬਾਇਓਡਾਟਾ, ਪੈਡੀਗਰੀ ਰਿਕਾਰਡ ਮਿਲੇਗਾ। ਇਹ ਫਸਟ ਲੈਕਟੇਸ਼ਨ ਚ ਜਾਨਵਰ ਆ ਚੁੱਕਾ, ਕਿਤਨੇ ਮੰਥ ਦਾ ਪ੍ਰੈਗਨੈਂਟ? 7.5 ਤੋਂ 7.5 ਮਹੀਨੇ, ਵੇਖੋ 10 ਦਿਨ ਉੱਤੇ ਥੱਲੇ ਹੋ ਸਕਦੇ ਨੇ ਕਿਉਂਕਿ ਜਾਨਵਰ ਨੇ ਇਹਨਾਂ ਦੇ ਪੂਰੀ ਡਾਟਾ ਸ਼ੀਟ ਨਾਲ ਹੋਣੀ ਹੈ, ਇਸ ਲਈ ਤੁਹਾਨੂੰ ਉੱਥੇ ਟੈਨਸ਼ਨ ਹੀ ਨਹੀਂ ਕਿ ਜਿਹੜੀ ਸਾਨੂੰ ਗੱਲ ਦੱਸੀ ਜਾਏਗੀ ਕਿ ਉਹ ਗੱਲ ਪੂਰੀ ਹੈ ਜਾਂ ਨਹੀਂ, ਆਪਣੇ ਕੋਲੋਂ ਗੱਲ ਕਰ ਰਹੇ ਨੇ, ਇੰਝ ਨਹੀਂ ਹੋਣਾ। ਗੱਲ ਹੋਣੀ ਹੈ ਤਾਂ ਇਨਸ਼ਾਅੱਲਾ ਤਾਲਾ ਪੂਰੀ ਹੋਣੀ ਹੈ। ਜਜ਼ੇਬ ਬਾਈ ਕੋਲ ਲਾਟਾਂ ਖਲੋਤੀਆਂ ਨੇ ਹਰ ਤਰ੍ਹਾਂ ਦੀ, ਫਸਟ ਸੈਕੰਡ ਗਬਣਾ ਮਿਲਕਿੰਗ ਫਰੈਸ਼ ਹਰ ਤਰ੍ਹਾਂ ਦਾ ਮਾਲ ਖਲੋਤਾ, ਤੁਹਾਡੇ ਕੋਲ ਪੂਰਾ ਆਪਸ਼ਨ ਹੈ। ਠੀਕ ਹੈ, ਨੰਬਰ ਇੱਕ ਇੱਕ ਕਰਕੇ ਕੱਢਦਾ ਜਾ ਜੀ। ਨੰਬਰ ਇੱਕ ਗਿਆ ਜੀ ਮਾਸ਼ਾਅੱਲਾ ਸਕਰੀਨ ਉੱਤੇ ਤੁਹਾਡੇ ਸਾਹਮਣੇ। ਨੰਬਰ 2 ਜੀ ਮਾਸ਼ਾਅੱਲਾ ਇੱਕ ਇੱਕ ਕਰਕੇ ਜਾ ਰਹੇ। ਨੰਬਰ 3 ਜੀ ਮਾਸ਼ਾਅੱਲਾ ਮਾਸ਼ਾਅੱਲਾ। ਨੰਬਰ 4 ਕਿਆ ਕਹਿੰਦੇ, ਇੰਝ ਦੀਆਂ ਯੰਗ ਵੇਖੋ, ਜਸਾਮਤ ਹਾਈਟ ਵੇਟ। ਨੰਬਰ 5 ਜੀ, ਨੰਬਰ 6, ਨੰਬਰ 7 ਜੀ, ਅਤੇ ਲਾਸਟ ਦੇ ਉੱਤੇ ਮਾਸ਼ਾ ਜੀ ਬਲੈਕ ਬਿਊਟੀ ਨੰਬਰ 8, 109 ਨੰਬਰ ਦੇ ਬਾਈ 8 ਹੀ ਰੇ ਹੋ ਚੁੱਕੇ। ਬਾਈ ਜਾਨ ਜਾਨਵਰਾਂ ਦੀ ਸਿਹਤ ਚੈੱਕ ਕਰੋ, ਕੁਆਲਿਟੀ ਪੂਰੀ ਆ, ਸਿਹਤ ਵੀ। ਮੈਂ ਅੱਗੇ ਗੱਲ ਇਹ ਕਰ ਰਿਹਾ ਸੀ ਕਿ ਸਰਦੀਆਂ ਦੇ ਵਿੱਚ ਜਾਨਵਰਾਂ ਕੋਲ ਇਹ ਬੋਡੀ ਹੁੰਦੀ ਹੈ, ਹੱਡੀਆਂ ਨਜ਼ਰ ਨਹੀਂ ਆਉਂਦੀਆਂ, ਸਰਦੀਆਂ ਜ਼ਿਆਦਾਤਰ ਵੇਖੀਦਾ ਕਿਉਂਕਿ ਜਾਨਵਰ ਖੁਸ਼ ਹੋ ਕੇ ਖਾਂਦੇ ਨੇ ਚਾਰਾ, ਔਰ ਆਖਦੇ ਨੇ ਕਿ ਅਸੀਂ ਉਹ ਵੰਡਾ ਵੁੰਡਾ ਲਾਈਏ, ਸਾਈਲੇਜ ਪਾਈਏ ਤਾਂ ਜਾਨਵਰ ਹਟਦਾ ਨਹੀਂ, ਉਹ ਸਰਦੀਆਂ ਜ਼ਿਆਦਾ ਹੁੰਦਾ। ਲੇਕਿਨ ਜਨਜ਼ੇਬ ਬਾਈ ਕੋਲ ਜਾ ਕੇ ਕੁਆਲਿਟੀ ਵੇਖੀਏ ਕਿ ਗਰਮੀ ਦੇ ਇਸ ਮੌਸਮ ਨੂੰ ਕੱਢੀਆਂ ਹੋਈਆਂ ਗਾਵਾਂ ਵੀ, ਕਿਉਂਕਿ ਪੂਰੀ ਗਰਮੀ ਗੁਜ਼ਾਰ ਕੇ ਆਈਆਂ ਨੇ ਅਤੇ ਹੁਣ ਵੀ ਇਹਨਾਂ ਦੇ ਬੋਡੀ ਸਟਰਕਚਰ ਇੰਝ ਇੱਕ ਕਮਾਲ ਹੈ। ਜ਼ੇਬ ਬਾਈ ਕੀ ਪ੍ਰਾਈਸ ਟੈਗ ਹੋਣਾ? ਬਾਈ ਜਾਨ ਵੇਖ ਲਿਓ ਤੁਹਾਡੇ ਸਾਹਮਣੇ ਹੀ ਹੈ। ਨਹੀਂ ਨਹੀਂ, ਰੀਜ਼ਨੇਬਲ ਗੱਲ ਕਰਿਓ, ਪਿਆਰ ਮੁਹੱਬਤ ਤੁਹਾਡਾ ਦਿਲ ਕਰਦਾ ਹੈ ਉਹ ਤੁਸੀਂ ਲਾਓ, ਅੱਜ ਪਿਆਰ ਵਾਲੀ ਗੱਲ ਕਰਿਓ, ਅੱਜ ਸਮਝ ਆਵੇ ਤੁਸੀਂ ਫਰੈਸ਼ ਕਾਫ ਬੱਚਿਆਂ ਵਾਲੀਆਂ ਗਾਵਾਂ ਦਾ ਵੀ ਰੇਟ ਰੀਜ਼ਨੇਬਲ ਕੀਤਾ, ਉਹਦੇ ਨਾਲ ਮੁਹੱਬਤ ਹੋਣੀ ਹੈ। ਲੇਕਿਨ ਜਿਸ ਕਾਲ ਕੀਤੀ ਜੀ ਜੀ ਬਿਲਕੁਲ, ਇਸ ਲਾਟ ਦਾ ਕੀ ਰੇਟ? ਇਹ ਬਾਈ ਜਾਨ ਟੋਟਲ 8 ਜਾਨਵਰ ਆ ਨੇ। ਠੀਕ ਹੈ, 8 ਨੇ ਬਿਲਕੁਲ, 8 ਹੈ ਨਾ, ਜਿਨ੍ਹਾਂ 'ਚ 2 ਸੈਕੰਡ, 3 ਸੈਕੰਡ ਟਾਈਮਰ ਨੇ, 5 ਫਸਟ ਟਾਈਮਰ ਜੀ, 5 ਫਸਟ ਟਾਈਮਰ। ਠੀਕ ਹੈ, 7 ਮਹੀਨੇ ਤੋਂ ਲੱਗ ਕੇ ਰੈਡੀ ਟੂ ਕਾਵ ਨੇ। ਅਗਰ ਬਾਈ ਕਿਸੇ ਨੂੰ ਪਸੰਦ ਆਉਂਦੇ ਨੇ ਇਕੱਠੇ 8 ਦੇ 8, ਠੀਕ ਹੈ, 8 ਦੇ ਵੀ ਅਗਰ 6 ਬਲੈਕ ਪਸੰਦ ਆ ਜਾਂਦੇ ਨੇ, ਯਾਨੀ ਕਿ 5 ਆ ਜਾਂਦੇ ਨੇ, 5 5 ਤਾਂ ਅਗਰ ਕਿਸੇ ਨੂੰ ਬਾਈ ਨੂੰ ਪਸੰਦ ਆਉਂਦੇ ਨੇ 6.25 ਦੇ ਦੇਵਾਂਗੇ। ਠੀਕ ਹੈ,
ਅਗਰ ਕਿਸੇ ਕੋਈ ਸਿਲੈਕਸ਼ਨ ਕਰਦਾ ਤਾਂ 6.5 ਸਿਲੈਕਸ਼ਨ 6.5 ਤੋਂ ਸਵਾ 6 ਤੋਂ 6.5 ਜੀ ਜੀ ਦੋਤੋ ਜੀ 6.5 ਲੱਖ ਤੋਂ 6.5 ਲੱਖ ਤੱਕ ਦੀ ਪ੍ਰਾਈਸ ਜੇ ਹੁਣ ਸਿੰਗਲ ਸਿਲੈਕਟ ਕਰਦੇ ਹੋ 2 ਲੈਂਦੇ ਹੋ 5 ਲੈਂਦੇ ਹੋ ਕਾਲ ਕਰੋਗੇ ਤਾਂ ਮੈਨੂੰ ਉਮੀਦ ਹੈ ਇਨਸ਼ਾਅੱਲਾ ਤਾਲਾ ਤੁਹਾਨੂੰ 2 ਲੈਣੇ ਵਾਲੇ ਨੂੰ ਵੀ ਮੁਹੱਬਤ ਹੋ ਜਾਏਗੀ ਸਿੰਗਲ ਪੀਸ ਵਾਲੇ ਨੂੰ ਵੀ ਮੁਹੱਬਤ ਹੋ ਜਾਏਗੀ ਕਿਉਂਕਿ ਇੱਥੇ ਜਾਨਵਰਾਂ ਦੇ ਮਿਆਰ ਮਿਲਦਾ ਕੁਆਲਿਟੀ ਮਿਲਦੀ ਹੈ ਔਰ ਜਜ਼ੇਬ ਬਾਈ ਕੋਲ 24 ਘੰਟੇ ਜਾਨਵਰ ਦਸਤੀਆਬ ਨੇ ਇੱਕ ਵਾਰੀ ਫਿਰ ਪਿੱਛੇ ਨੂੰ ਫੇਰ ਯਾਰ ਕੁਆਲਿਟੀਆਂ ਮਿਲਦੀਆਂ ਨੇ ਇੱਕ ਇੱਕ ਕਰਕੇ ਫਿਰ ਤੋਂ ਵਿਖਾ ਦਿਆਂ ਕਿਉਂਕਿ ਸਾਡੀ ਜਾਨਵਰ ਕਮਜ਼ੋਰ ਨਹੀਂ ਐਕਟਿਵ ਨੇ ਖਾਣ ਪੀਣ ਦੇ ਤਗੜੇ ਨੇ ਜੇ ਦੀ ਬਰੀਡ ਨਹੀਂ ਅੱਛੇ ਇੰਪੋਰਟਡ ਜਾਨਵਰ ਔਰ ਸਿਮਨ ਕਿਵੇਂ ਲੱਗੇ ਹੁਣ ਸਿਮਨ ਭਾਈ ਜਾਨ ਵਿੱਚ ਨਾਰਮਲ ਵੀ ਲੱਗੇ ਨੇ ਸੈਕਸ ਵੀ ਲੱਗੇ ਨੇ ਯਾਨੀ ਕਿ ਜਿਹੜੀਆਂ ਗਾਵਾਂ ਪਿਓਰ ਉਹਨਾਂ ਨੂੰ ਸੈਕਸ ਸਿਮਨ ਹੋਣੇ ਨੇ ਫਸਟ ਟਾਈਮ ਨਾਲ ਜ਼ਿਆਦਾਤਰ ਔਰ ਕਨਵੈਨਸ਼ਨਲ ਸਿਮਨ ਵੀ ਯੂਜ਼ ਹੋਏ ਨੇ ਜੀ ਸੈਕਸ ਸਿਮਨ ਵੀ ਯੂਜ਼ ਹੋਏ ਨੇ ਕੱਲ ਨੂੰ ਕੋਈ ਭਾਈ ਇਹ ਨਾ ਆਖੇ ਕਿਉਂ ਜੀ ਬੱਚਾ ਇੰਜ ਦਾ ਸੀ ਗੱਲ ਕਲੀਅਰ ਪਹਿਲੇ ਕੀਤੀ ਚੰਗੀ ਹੁੰਦੀ ਹੈ ਤੁਸੀਂ ਗਾਂ ਵੇਖਣੀ ਉਹਦੀ ਮਿਲਕਿੰਗ ਕਪੈਸਿਟੀ ਵੇਖਣੀ ਹੈ ਉਹਦੀ ਬਰੀਡ ਤੇ ਬਲੱਡ ਲਾਈਨ ਵੇਖਣੀ ਹੈ ਤੇ ਉਹਦਾ ਰੇਟ ਚੈੱਕ ਕਰਨਾ ਹੈ ਅੱਜ ਕੱਲ ਦੀ ਮਾਰਕੀਟ ਚ 6.5 ਲੱਖ ਨੂੰ ਇੰਜ ਦੇ ਜਾਨਵਰ ਇੰਪੋਰਟ ਕੈਟਾਗਰੀ ਦੇ ਕਿਧਰੋਂ ਨਹੀਂ ਮਿਲਦਾ ਜਿਹਦੇ ਚ ਇੰਜ ਦੀਆਂ ਦੁੰਦੀਆਂ ਚੋਗੀਆਂ ਹੀਵਰਾਂ ਵੀ ਮੌਜੂਦ ਹੋਣ ਆਪਣਾ ਖਿਆਲ ਰੱਖਿਓ ਤੇ ਹੋਰ ਹੈ ਨੇ ਆਪਣੇ ਕੋਲ ਐਨੀਮਲ ਜੀ ਹੈ ਬਾਈ ਦੋਸਤੋ ਜੀ ਜਰਸੀਆਂ ਦਾ ਸ਼ੌਕ ਹਲੇ ਤੱਕ ਬਾਕੀ ਹੈ ਮੈਂ ਵੇਖੀ ਨਹੀਂ ਜਰਸੀਆਂ ਟੌਪ ਕਲਾਸ ਦੀਆਂ ਮਾਸ਼ਾਅੱਲਾ ਜੀ ਜੋੜਾ ਜਰਸੀਆਂ ਦਾ ਵੀ ਵਿਖਾਣਾ ਹੈ ਤਾਂ ਵੀਡੀਓ ਸਕੂਨ ਦੇ ਨਾਲ ਵੇਖਿਓ ਐਂਡ ਤੱਕ ਵੇਖਿਆ ਕਰੋ ਤਾਂ ਕਿ ਅੱਛੀ ਤੋਂ ਅੱਛੀ ਕੈਟਾਗਰੀ ਅੱਛੀ ਤੋਂ ਅੱਛੀ ਕੁਆਲਿਟੀ ਤੁਸੀਂ ਵੇਖ ਸਕੋ ਰੀਜ਼ਨ ਕੀ ਹੈ ਰੇਟ ਰੀਜ਼ਨੇਬਲ ਨੇ ਜਾਇਜ਼ ਰੇਟਾਂ ਦੇ ਉੱਤੇ ਮਾਲ ਮਿਲਦਾ ਔਰ ਕੁਆਲਿਟੀ ਮਿਲਦੀ ਹੈ ਪੂਰੀ ਚੈੱਕ ਕਰ ਲਓ ਇਹ ਮਲਕ ਐਂਡ ਰਾਂਝਾ ਡੇਰੀ ਫਾਰਮ ਲੋਕੇਸ਼ਨ ਸਾਲਮ ਸਿਆਲ ਮੋੜ ਇੰਟਰਚੇਂਜ ਲੱਗਦਾ ਜੇ ਸਿਆਲ ਮੋੜ ਇੰਟਰਚੇਂਜ ਤੋਂ ਤਕਰੀਬਨ 15-20 ਕਿਲੋਮੀਟਰ ਦੀ ਟਰੈਵਲ ਹੈ ਫਾਲੀਆ ਰੋਡ ਦੇ ਉੱਤੇ ਚਲਤੇ ਆਜ ਕੇ ਵੀਡੀਓ ਕੀ ਜਰਸੀ ਹੋ ਗਈ ਲੋ ਜੀ ਦੋਸਤੋ ਅੱਜ ਦੀ ਵੀਡੀਓ ਦੀ ਮਾਸ਼ਾਅੱਲਾ ਜੀ ਟੌਪ ਕਲਾਸ ਦੀ ਜਰਸੀਆਂ ਦਾ ਜੋੜਾ ਵੀਡੀਓ ਦਾ ਐਂਡ ਹੈ ਔਰ ਜਜ਼ੇਬ ਬਾਈ ਨੇ ਵੀ ਮਾਸ਼ਾਅੱਲਾ ਜੀ ਐਂਡ ਕਰਾ ਦਿੱਤਾ ਇੱਕ ਵਾਰੀ ਪੁੱਠਾ ਵੇਖ ਲਓ ਜਰਸੀਆਂ ਕੋਲ ਇੱਕ ਵਾਰੀ ਕੁਆਲਿਟੀ ਵੇਖ ਲਓ ਤੋਰ ਕੇ ਫੇਰ ਕੇ ਸਾਰਾ ਵਿਖਾਵਾਂਗੇ ਚਲਾ ਕੇ ਘੁਮਾ ਕੇ ਲੇਕਿਨ ਜਿਹੜੀਆਂ ਚੀਜ਼ਾਂ ਵਿਖਾਣ ਵਾਲੀਆਂ ਨੇ ਜਿੱਥੇ ਮਾਲਕ ਦੇ ਪੈਸੇ ਪੂਰੇ ਹੁੰਦੇ ਨੇ ਜਰਸੀ ਕਰਕੇ ਇਹ ਲਿਬਾਸ ਮਾਸ਼ਾਅੱਲਾ ਜੀ ਗੁੱਠਾਂ ਦੇ ਉੱਤੇ ਗੁੱਲੇ ਲੱਗੇ ਹੋਏ ਇਹ ਚੀਜ਼ ਤੁਸੀਂ ਚੈੱਕ ਕਰਨੀ ਹੈ ਮਾਸ਼ਾਅੱਲਾ ਜੀ ਮੁੱਠ ਵਾਲਾ ਥਣ ਚੁਆਈ ਹੱਥ ਦੀ ਕਰੋ ਜਾਂ ਮਸ਼ੀਨ ਦੀ ਕਰੋ ਹਰ ਸਾਈਡ ਤੇ ਚੱਲਣ ਵਾਲੇ ਟੋਰੋ ਜੀ ਇੱਕ ਵਾਰੀ ਵੈਣਾਂ ਨੂੰ ਦੋ ਜਾਨਵਰ ਨੇ ਮਾਸ਼ਾਅੱਲਾ ਜੀ ਇੱਕ ਵਾਰੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ ਆ ਬਹੁਤ ਹੀ ਅੱਛੇ ਦਾਣੇ ਦੋਵੇਂ ਜਰਸੀਆਂ ਮਾਸ਼ਾਅੱਲਾ ਜੀ ਨਾਇਆਬ ਜੇ ਤੇ ਸਿਰਫ ਔਰ ਸਿਰਫ ਸ਼ੌਕੀਨ ਭਰਾਵਾਂ ਨੇ ਲੈ ਜਾਣੀਆਂ ਜੇ ਮੈਂ ਪਹਿਲੇ ਦੱਸ ਰਿਹਾ ਕਿ ਇਹ ਮੌਕਾ ਹੈ ਮਹਿਦੂਦ ਮੁੱਦਤ ਵਾਸਤੇ ਮਲਕ ਐਂਡ ਰਾਂਝਾ ਡੇਰੀ ਫਾਰਮ ਤੇ ਆਓ ਅਗਰ ਤੁਸੀਂ ਬਰੀਡ ਤੇ ਫੋਕਸ ਕਰਦੇ ਹੋ ਅਗਰ ਤੁਸੀਂ ਮਿਆਰ ਤੇ ਫੋਕਸ ਕਰਦੇ ਹੋ ਅਗਰ ਤੁਸੀਂ ਚਾਹੁੰਦੇ ਹੋ ਕਿ ਜਰਸੀਆਂ ਲਵੀਏ ਇਹ ਨੋਜ਼ ਦੇ ਗਿਰਦ ਵਾਈਟ ਪੱਟੀ ਹੋਣਾ ਛੋਟੇ ਕੰਨ ਹੋਣਾ ਇਹ ਕਲਰ ਪ੍ਰਿੰਟ ਹੋਣਾ ਇਹਨੂੰ ਕਹਿੰਦੇ ਇੰਪੋਰਟਡ ਜਰਸੀ ਫਿਰ ਦੁੱਧ ਦੀ ਕਪੈਸਿਟੀ ਬੇ ਇੰਤਹਾ ਜਿੰਨਾ ਦੁੱਧ ਮੰਗੋਗੇ ਉਤਨਾ ਦੇਣਗੀਆਂ ਜਜ਼ੇਬ ਬਾਈ ਗੱਲ ਇੰਜ ਹੈ ਕਿ ਨਹੀਂ ਜੀ ਭਾਈ ਦੁੱਧ ਦੀ ਕਪੈਸਿਟੀ ਜਿੰਨੀ ਮੰਗਣੀ ਜਿੰਨੀ ਤੁਸੀਂ ਖੁਰਾਕ ਦਿਓ ਇਤਨਾ ਦੁੱਧ ਦੇਸਣਗੇ ਇਹ ਇਹ ਜਰਸੀਆਂ ਦੇਸਣਗੇ ਇਹ ਸੈਕਿੰਡ ਲੈਕਟੇਸ਼ਨ ਦੋਵੇਂ ਜੀ ਸੈਕਿੰਡ ਹੀ ਬੱਚਾ ਦੇਣਾ ਦੋਵੇਂ ਸੈਕਿੰਡ ਚ ਬੱਚਾ ਦੇ ਔਰ ਕਿਤਨੇ ਕਿਤਨੇ ਮਹੀਨੇ ਦੀ ਭਾਈ ਜਾਨ 8 ਮਹੀਨੇ ਦੀ ਹੈ ਠੀਕ ਹੈ ਇੱਕ ਜਿਹੜੀ 7 ਮਹੀਨੇ ਤਕਰੀਬਨ 7 ਮਹੀਨੇ ਤੇ 8 ਮਹੀਨੇ ਯਾਰ ਫਿਰ ਸਾਊ ਸੀ ਲੈਣ ਜਾ ਵੇਖੋ ਕੋਈ ਜਾਨਵਰ ਇੰਜ ਨੇੜੇ ਨਹੀਂ ਆਉਣ ਦਿੰਦੇ ਮੈਂ ਥੱਲੇ ਬੈਠਾ ਜਰਸੀ ਦੇ ਆ ਵੇਖੋ ਪੁੱਠੇ ਕੈਸੇ ਖੂਬਸੂਰਤ ਨੇ ਔਰ ਇਹ ਚੀਜ਼ ਚੈੱਕ ਕਰੋ ਇਹ ਪੂਰੀ ਚਮਕ ਨਸਲ ਤੇ ਇੰਜ ਗੁੱਠਾਂ ਦੇ ਉੱਤੇ ਜਿਸ ਟਾਈਮ ਇਹ ਭਰ ਕੇ ਆਈ ਸੋਚੋ ਕੀ ਹਿਸਾਬ ਲਾਣਾ ਸੋ ਇੰਜ ਘੱਟ ਯਾਰ ਮੱਠੀ ਮੱਠੀ ਮਾਸ਼ਾਅੱਲਾ ਦਾ ਕਮੈਂਟ ਜ਼ਰੂਰ ਕਰਿਓ ਸ਼ੌਕੀਨ ਬਰਾ ਜਰਸੀਆਂ ਦੇ ਅੱਜ ਆ ਚੁੱਕਿਆ ਜੋ ਇੰਜ ਭੱਜਣ ਨਸਣ ਦੀਆਂ ਤਗੜੀਆਂ ਇਹਨੂੰ ਕਹਿੰਦੇ ਜੇ ਮਾਸ਼ਾਅੱਲਾ ਜੀ ਮਿਆਰ ਸਟੈਂਡਰਡ ਕੁਆਲਿਟੀ ਲੈ ਕੇ ਆਉਣਾ ਬਾਕੀ ਮੌਕਾ ਤੁਹਾਡੇ ਕੋਲ ਹੈ ਖਲੋਂਦੇ ਯਾਰ ਖਲੋਂਦੇ ਯਾਰ ਖਲੋਂਦੇ ਸ਼ਹਿਜ਼ਾਦਿਆ ਇਹ ਸੀਨ ਦੀ ਤਬਰਾ ਦੀਵਾਨੇ ਨੇ ਕਿ ਜਰਸੀ ਖਲੋਤੀ ਹੋਵੇ ਤੇ ਵਿਖਾਈਏ ਆਹਾ ਮਾਸ਼ਾਅੱਲਾ ਜਿਦੇ ਭਾਈ ਰੇਟ ਦੀ ਗੱਲ ਕਰੋ ਭਾਈ ਜਾਨ ਯੈਸ ਨੋ ਅਗਰ ਕੋਈ ਜੋੜਾ ਇਕੱਠਾ ਲੈ ਜਾਂਦਾ ਤੇ
ਡਿਮਾਂਡ ਲੱਗੀ ਜੇ ਦੋਸਤੋ ਜੀ 6-6 ਲੱਖ ਰੁਪਿਆ ਜੋੜੇ ਨਾਲ, ਚਲੋ ਸਿੰਗਲ ਸਿਲੈਕਸ਼ਨ ਵਿੱਚ 6-6 ਲੱਖ ਰੁਪਿਆ ਜੀ। ਹੁਣ ਇਸ ਤੋਂ ਅੱਗੇ ਤੇ ਐਂਡ ਜੇ 12 ਲੱਖ ਰੁਪਏ ਦੀ ਹੈ ਜੋੜੀ ਜੇ ਮਾਸ਼ਾਅੱਲਾ ਜੀ ਜਰਸੀਆਂ ਦੀ। ਹੁਣ ਨਾ ਲਵੋ ਤਾਂ ਫਿਰ ਮਰਜ਼ੀਆਂ ਲਿਓ, ਦੋਵਾਂ ਯਾਦ ਰੱਖਿਓ, ਖੁਸ਼ ਹੋ, ਅੱਲਾ ਹਾਫਿਜ਼ ਜੀ। ਪਾਕਿਸਤਾਨ ਜ਼ਿੰਦਾਬਾਦ।